अरे मेरी आवाज आ रही है? हाँ जी आ रही है। हाँ मेरी आवाज आ रही है गंगा सिंह? जी आ रही है। बस थैंक यू वेरी मच। मैं थे बोलने एडमंटन, तो तुसी कितने हो उस वक्त, कितने पहुंचे हो कनाडा के स्पाउस विद लेके? मैं इत्थे हैगा जी अपने ऑनटारियो विच, 15 बक्सबर्न रोड आ, इटोबिको। एटोबिको? अच्छा, वाह जी हाँ जी वाह। हाँ जी स्पाउस वीजा ते तुसी आए हो, कदों पहुंचे हो, कल परसों? कल कल पहुंचा जी मैं 3 बजे। अच्छा 3 बजे। किस तरह रहा एटीट्यूड, किस तरह रहा जरा दुनिया दा, जरा एयरपोर्ट ते जब तुहानू वेलकम कीता, किस तरह रहा, किस तरह तुहानू फील होया, दसो यार कुछ 2 मिनट। पहला तो जी इतने कनाडा दे एयरपोर्ट ते जदों एंटर होया बिल्कुल, मैं कनेडा, मैं दिल्ली एयरपोर्ट की गल नहीं कर रहा, मैं कनेडा एयरपोर्ट की गल कर रहा। हाँ जी इतने जी बस जिदा बड़ा सीगा काफी एयरपोर्ट ए भी, ते अच्छा जदों इतने, हाँ जी हाँ जी, जदों फिर उन्होंने सारे आ रहे सीगे ते उत्थे फिर एक सिक्योरिटी गार्ड खड़ा सीगा कि कहिंदे इधर नू आओ तुसी, ते ओह पर्ची ते ओह करोना हुंदा ना, ओह अपने जिहड़े लगेज नाल हुंदे आ वो सारा, ते मेरा वो होया नहीं उत्ते, कहिंदे ताडा मेंशन नहीं किया होया, सरनेम नहीं मेंशन किया होया पासपोर्ट ते, वो मेरे आया नहीं, कहिंदे कोई इशू नहीं हैगा ते तुसी इधर थल्ले नीचे जा के ना, फिर वो लाइन विच लगे आ ते उन्होंने फिर जाके पूछना कि जो पूछोगे तुसी दस दियो, उन्होंने टिक मार्क कर देना उहदे ते, ठीक है। उत्थे गया तो फिर वो लगा था, उन्होंने फिर मैनू पूछा कि कोई ताडे को देसी घ्यो दी चीज होवे तुहाडे कोल कोई, ते मैं कहा हैगी आया, मैं कहा मैं स्वीट्स लैके आया, पिन्नियां जिन्नू कह दिंदे आपां, ते कहिंदे ठीक आ, ते बाद विच फिर कहिंदे कि तुसी क्यों आए आ, फिर मैं कहा कि मेरी वाइफ आ इत्थे स्टडी करदे आ, ते कहिंदे अच्छा केस केस बेस ते आ, मैं कहा कि बेस ते उहनां दी स्टडी आ, मैं कहा ह्यूमन रिसोर्स मैनेजमेंट दा उहनां दा कोर्स, ओके कहिंदे ठीक आ, ते फिर उन्होंने, हाँ उन्होंने वो टिक मार्क करके मैनू पेपर देता, ते फिर अगे जाके वो इमीग्रेशन उत्थे हुंदी आ जेहड़े वर्क परमिट दिंदे आ, ते उत्थे सीगे तीन सीगे वो कि उन्होंने कह दईदा मतलब वो जिथे खड़े हो गए वो करदे आ इंटरव्यू वगैरह मतलब होंदा, ते वो लाइन विच फिर हौली हौली लगे, 3 बजे मैं बाहर आया ते उत्थे लगे, तां उन्होंने फिर उत्थे भी जाके यही सवाल किया कि तुसी कनेडा क्यों आए आ, ते मैं कहा कि मेरी वाइफ आ इत्थे स्टडी करदे आ, ओके बस उन्होंने यही पूछया, होर नहीं उन्होंने कोई सवाल पूछया, कि वधिया मूड विच सीगा उदो ऑफिसर वो, ते वो इधर लेडी सीगे ते दो सीगे जेड़े वो मेल सीगे वो, ते वो अच्छा आपस विच ही गल करदे पए सी, मैनू बस आही पूछया कि तुसी क्यों आए हो, मैं बस इन्ना दस्या, कहिंदे ओके, उन्होंने नंबर भरया ते मसी कि मैनू 30-35 सेकेंड दे विच उन्होंने देता वर्क परमिट, कोई सवाल जवाब ज्यादा नहीं हुए, ते अगे गया तो फिर बैग चक्या बाहर आ गए, हवा चल रही वाह, थी ठंडी ठंडी। चल रही थी। वाह, अच्छा। पहला पहला थोड़ा जा अपना, थोड़ा जा कन्वर्सेशन, थोड़ा जा पिछे इंडिया नूं ले जाने हैं कि तुहाडी एप्लीकेशन ओरिजिनली किसे एजेंट ने भरी सी, तुसी आप भरी सी एप्लीकेशन, नहीं एजेंट ने भरी सीगी एजेंट ने भरी सी, उहदे बाद वो, फिर हाँ जी इंटरव्यू, हाँ जी फिर इंटरव्यू आ गया। हाँ जी हाँ जी, मेरी पहला रिफ्यूजल लग गई सीगी हाँ मार्च विच लगी सी मेरी रिफ्यूजल, हाँ ते वो जेड़ा एजेंट सीगा वो भी टोरंटो तो ही आ, लग गई हाँ आ जिथे मेरी वाइफ रहिंदे ना हुण इटोबिको, वो लग गई हाँ आ उहनां दा भी, ते उन्होंने वे जिदा कि 24 तरीक नूं मेरी रिफ्यूजल लगी, उन्होंने फिर 26 नूं लाती सीगी मेरी फाइल, फिर दोबारा कहिंदे आपां नाम विच गया पाइए, ते उन्होंने लगाती, ते फिर 2 महीनों बाद मेरी उन्होंने इंटरव्यू पाती सी, ते फिर इंटरव्यू आई, फिर मैनू हुण पता नहीं लगदा पिया सीगा कि उत्थे जाके बोलना की आ, मतलब किदां सवाल होने आ आपस विच जो भी आ, वो मैं इदां ही बर्डन सीगा मेरे भी दिमाग दे च, मैं कहा किदां इहनूं करिए हैंडल, तां फिर मैं इदां ही यूट्यूब ते वीडियो देखिया, वे तुहाडा मैंशन कीता सीगा, फिर मैं देखिया थोड़ी जी कन्विंस होया मैं, फिर और उस तो बाद एक ट्रिगर सेकंड लिया एक गई। सेकंड, जिना तो तुसी हाँ जी हाँ जी एप्लीकेशन लगवाई सी, ते हाँ जी हाँ जी उन्होंने इंटरव्यू के बारे तुहानू कोई कोचिंग वगैरह दिती नहीं?
ਉਹ ਬਸ ਇੰਨੇ ਕਹਿੰਦੇ ਸੀ, ਕਹਿੰਦੇ ਨੋਰਮਲ ਹੀ ਆ, ਨੋਰਮਲ ਆ ਬਸ, ਜਿੱਦਾਂ ਬਾਹਲਾ ਨਹੀਂ ਹੈਗਾ। ਕਿ ਉਹਨਾਂ ਨੇ ਬਸ ਤੁਹਾਡੇ ਬਾਰੇ ਇਹ ਪੁੱਛਣਾ ਕਿ ਹਾਂਜੀ ਕੀ ਤੁਹਾਡੇ ਰਿਲੇਸ਼ਨ ਬਾਰੇ ਪੁੱਛਣਾ ਆ ਬਸ, ਕਿ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਕਿੱਦਾਂ ਮਤਲਬ ਸਵਾਲ ਕਿੱਦਾਂ, ਜਿੱਦਾਂ ਕਿ ਪੁੱਛਦੇ ਨਾ ਉਹ, ਇਹ ਨਹੀਂ ਮੈਨੂੰ ਪਤਾ ਸੀਗਾ ਕਿ ਕਿੱਦਾਂ ਦੇ ਸਵਾਲ ਉੱਥੇ ਹੋ ਸਕਦੇ, ਕਿਤੇ ਮੈਂ ਕਿਹਾ ਹੁਣ ਕੰਮ ਖਰਾਬ ਨਾ ਹੋ ਜਾਵੇ। ਉਹ ਇਸ ਚੀਜ਼ ਤੋਂ ਮੈਂ ਡਰਦਾ ਸੀ, ਉਹ ਦੱਸਿਆ ਨਹੀਂ ਕਲੀਅਰਲੀ ਗੱਲ, ਉਹਨਾਂ ਨੇ ਦੱਸੀ ਨਹੀਂ ਮੈਨੂੰ ਫਿਰ ਕਿ ਤੁਸੀਂ ਜਦੋਂ। ਫਿਰ ਤੁਸੀਂ ਮੇਰੇ ਖਿਆਲ ਹੈ ਕਿ ਜਦ ਇੰਟਰਵਿਊ ਤੁਸੀਂ ਆਪ ਫੇਸ ਕੀਤੀ, ਤੁਹਾਨੂੰ ਰਿਅਲਾਈਜ਼ ਹੋਇਆ ਕਿ ਵੀ ਇਹ ਇੰਟਰਵਿਊ ਕੋਈ ਕੋਈ ਈਜ਼ੀ ਇੰਟਰਵਿਊ ਨਹੀਂ ਹੈ, ਮਤਲਬ ਇਹਦੇ ਵਿੱਚ ਕਾਫੀ ਡੂੰਘਾਈ ਤੱਕ ਉਹ ਇਨਵੈਸਟੀਗੇਸ਼ਨ ਤੇ ਹਾਂਜੀ ਹਾਂਜੀ, ਉਹ ਤਾਂ ਕਰਦੇ ਆ ਜੀ, ਬਿਨਾਂ ਤਿਆਰੀ ਤੋਂ ਤਾਂ ਨਹੀਂ ਹੈਗਾ, ਕਿਉਂਕਿ ਉਹ ਕੁਛ ਵੀ ਪੁੱਛ ਸਕਦੇ ਆ, ਕਿਉਂਕਿ ਉਹਨਾਂ ਦੇ ਕੋਈ ਵੀ ਮਨ ਵਿੱਚ ਗੱਲ ਆਈ ਉਹਨਾਂ ਨੇ ਪੁੱਛਣੀ ਆ, ਤੇ ਉਹ ਜੇ ਆਪਾਂ ਅੱਗੇ ਨਾ ਤਿਆਰ ਹੋਵਾਂਗੇ ਫਿਰ ਉਹਨੇ ਜੋ ਵੀ ਗਲਤ ਪ੍ਰਭਾਵ ਪੈਦਾ ਕਰਦਾ ਉਹਨਾਂ ਦੇ। That's right, that's right. So, ਫਿਰ ਤੁਸੀਂ ਕੰਟੈਕਟ ਕਰਕੇ ਆਏ ਤੇ ਮੈਂ ਤੁਹਾਨੂੰ ਇੰਟਰੋਡਿਊਸ ਕਰਾਇਆ ਸੀ ਸੁਖਮਨ ਨਾਲ, ਸੁਖਮਨ ਜਿਹਨਾਂ ਨੇ ਹਾਂਜੀ ਤੁਹਾਡੀ ਹਾਂਜੀ ਇੰਟਰਵਿਊ ਪ੍ਰਿਪਰੇਸ਼ਨ ਕੀਤੀ ਹੈ। ਉਹ ਦੱਸੋ ਜਰਾ ਐਕਸਪੀਰੀਅੰਸ ਕਿੱਦਾਂ ਰਿਹਾ ਤੁਹਾਡਾ, ਇੰਟਰਵਿਊ ਵਿੱਚ ਪ੍ਰਿਪਰੇਸ਼ਨ ਕਿੱਦਾਂ ਰਿਹਾ? ਉਹ ਜਿੱਦਣ ਭਾਜੀ ਦੇ ਨਾਲ ਗੱਲ ਹੋਈ, ਭਾਜੀ ਕਹਿੰਦੇ ਪਹਿਲਾਂ ਆਪਣੇ ਬਾਰੇ ਸਾਰਾ ਕੁਝ ਦੱਸੋ, ਆਪਣਾ ਇੰਟਰੋਡਿਊਸ ਕਰੋ, ਸਾਰਾ ਕੁਝ ਦੱਸੋ ਮੈਨੂੰ, ਜਿੱਦਾਂ ਜਿੱਦਾਂ ਵੀ ਹਿਸਾਬ ਕਿਤਾਬ ਹੈਗਾ ਤੁਹਾਡਾ, ਉਹ ਮੈਂ ਦੱਸਿਆ। ਤੇ ਉਹਨਾਂ ਨੇ ਜਦੋਂ ਵੀ ਮੈਂ ਦੱਸਿਆ ਤੇ ਉਹਨਾਂ ਨੇ ਉਦੋਂ ਹੀ ਮੈਨੂੰ ਵੀਕ ਪੁਆਇੰਟ ਦੱਸਤਾ ਕਿ ਤੁਹਾਡਾ ਇਹ ਵੀਕ ਪੁਆਇੰਟ ਆ, ਕਿ ਨਾ ਤਾਂ ਤੁਹਾਡੀ ਵਾਈਫ ਦਾ ਉਹ ਪਰਮਿਟ ਹੈਗਾ ਆ, ਕਿ ਉਹਨਾਂ ਨੇ ਜਾਂਦੇ ਤੁਹਾਨੂੰ ਇਹ ਪੁੱਛਣਾ ਕਿ ਤੁਹਾਡੀ ਵਾਈਫ ਦਾ ਤਾਂ ਪਰਮਿਟ ਹੈ ਨਹੀਂ, ਤੁਸੀਂ ਆਪਣੀ ਫਾਈਲ ਕਾਹਤੋਂ ਲਾਈ। ਉਹੀ ਗੱਲ ਹੋਈ ਜਦੋਂ ਮੈਂ ਜਾ ਕੇ ਬੈਠਾ ਤਾਂ ਉਹਨਾਂ ਨੇ ਪਾਸਪੋਰਟ ਦੇਖਿਆ ਤੇ ਘਰ ਵਾਲੀ ਦਾ ਨੇਮ ਤੇ ਵੀ ਨਹੀਂ ਚੜਿਆ ਹੋਇਆ ਸੀ, ਤੇ ਬਾਅਦ ਚ ਕਹਿੰਦੇ ਕਿ ਪਰਮਿਟ ਦਿਓ, ਤੇ ਮੈਂ ਥੋੜਾ ਜਿਹਾ ਉਦੋਂ ਹੋ ਗਿਆ ਸੀਗਾ ਡਬਲ ਮਾਈਂਡਡ ਜਿਹਾ, ਮੈਂ ਕਿਹਾ ਸ਼ਾਇਦ ਇਨਰੋਲਮੈਂਟ ਲੈਟਰ, ਇੱਦਾਂ ਮੈਂ ਕਿਹਾ ਕਿ ਮੇਰੇ ਕੋਲ ਇਨਰੋਲਮੈਂਟ ਲੈਟਰ ਹੀ ਆ, ਉਹ ਮੈਂ ਦਿੱਤੇ ਨਹੀਂ, ਕਹਿੰਦੇ ਪਰਮਿਟ ਦਿਓ, ਤੇ ਮੈਂ ਕਿਹਾ ਜੀ ਉਹ ਤਾਂ ਹੁਣ ਹੈ ਨਹੀਂ ਉਹ, ਤੇ ਕਹਿੰਦੇ ਆਹ ਇੱਦਾਂ ਦਾ ਹੁੰਦਾ ਹੈ ਮੈਨੂੰ ਕਰਕੇ ਦਿਖਾਉਂਦੇ ਆ ਪਰਮਿਟ ਹੁੰਦਾ, ਤੇ ਮੈਂ ਕਿਹਾ ਜੀ ਇਹ ਤਾਂ ਨਹੀਂ, ਕਹਿੰਦੇ ਫਿਰ ਤੁਸੀਂ ਅਪਲਾਈ ਕਾਹਤੋਂ ਕੀਤਾ ਕਿ 2 ਮਹੀਨੇ ਰਹਿ ਗਏ ਆ ਤੁਹਾਡੀ ਵਾਈਫ ਦੇ, ਤੁਹਾਨੂੰ ਪਤਾ ਹੋਣਾ ਚਾਹੀਦਾ ਆ ਤੁਸੀਂ ਕਾਹਤੋਂ ਅਪਲਾਈ ਕੀਤਾ, ਤੇ ਜੋ ਮੈਨੂੰ ਭਾਈ ਨੇ ਕਿਹਾ ਸੀਗਾ ਕਿ ਤੈਨੂੰ ਇਹ ਪੁੱਛ ਲੈਣਾ ਉਹਨਾਂ ਨੇ, ਕਿ ਤੁਸੀਂ ਕਹਿ ਦਿਓ ਕਿ ਜਿੱਦਾਂ ਆਪਣਾ ਉਹਨਾਂ ਨੇ ਅਪਲਾਈ ਕੀਤਾ ਹੋਇਆ, ਕਹਿੰਦੇ ਉਹ ਕੋਈ ਚੱਕਰ ਨਹੀਂ ਹੈਗਾ ਅਪਲਾਈ, ਮੈਂ ਇੱਦਾਂ ਹੀ ਕਿਹਾ, ਮੈਂ ਕਿਹਾ ਅਪਲਾਈ ਉਹਨਾਂ ਨੇ ਕੀਤਾ, ਕਹਿੰਦੇ ਇਹ ਕੋਈ ਨਹੀਂ ਹੈਗਾ ਕਿ ਅਪਲਾਈ ਕੀਤਾ ਹੋਇਆ, ਕਿ ਕਹਿੰਦੇ ਉਹ ਹੁਣ ਨਹੀਂ ਲੱਗਾ ਤਾਂ ਫੇਰ ਤੂੰ ਕੀ ਕਰੂੰਗਾ, ਕਹਿੰਦੇ ਕਿ ਤੂੰ ਜਦੋਂ ਤੁਹਾਡੀ ਵਾਈਫ ਦਾ ਪਰਮਿਟ ਆ ਜਾਂਦਾ ਤੈਨੂੰ ਉਦੋਂ ਫਾਈਲ ਲਗਾਉਣੀ ਚਾਹੀਦੀ। ਇਹ ਚੀਜ਼ਾਂ ਦਾ ਮੈਨੂੰ ਪਤਾ ਨਹੀਂ ਸੀਗਾ, ਜਿਹੜੀਆਂ ਉਹ ਗਲਤੀਆਂ ਹੋਈਆਂ। ਇਹ ਜਿਹੜੇ ਬ੍ਰੈਂਪਟਨ ਜਿਹੜੇ ਟੋਰਾਂਟੋ ਵਾਲੇ ਏਜੰਟ ਬੈਠੇ ਆ, ਜਿਹੜੇ ਕੈਨੇਡਾ ਵਿੱਚ ਜਿਹੜੇ ਵਕੀਲ ਕੰਸਲਟੈਂਟ ਬੈਠੇ, ਉਹਨਾਂ ਨੂੰ ਵੀ ਨਹੀਂ ਪਤਾ ਸੀ। ਦੇਖੋ ਹਾਂਜੀ ਹਾਂਜੀ ਬੜੀ ਉਹ ਹੈਰਾਨੀ, ਇਹ ਬੜੀ ਬੜੀ ਹੈਰਾਨੀ ਹੈਰਾਨੀ ਵਾਲੀ ਗੱਲ ਆਪਾਂ ਸੋਚਦੇ ਹਾਂ ਕਿ ਬਈ ਜਿਹੜੇ ਕੈਨੇਡਾ ਵਿੱਚ ਜਿਹੜੇ ਇਮੀਗ੍ਰੇਸ਼ਨ ਲਾਅ ਪ੍ਰੈਕਟਿਸ ਕਰ ਰਹੇ ਹਨ, ਘੱਟ ਤੋਂ ਘੱਟ ਉਹਨਾਂ ਨੂੰ ਤਾਂ ਪਤਾ ਹੋਏਗਾ, ਉਹਨਾਂ ਨੂੰ ਵੀ ਨਹੀਂ ਪਤਾ ਸੀ। ਹਾਂਜੀ ਉਸ ਤੋਂ ਵੇਖ ਥੋੜਾ ਜਿਹਾ ਹੋਇਆ ਵੇ, ਮੈਂ ਇੱਕਦਮ ਫੇਰ ਜਦੋਂ ਉਹਨਾਂ ਨੇ ਇੱਦਾਂ ਦੇ ਸਵਾਲ ਕੀਤੇ ਮੈਨੂੰ, ਫੇਰ ਮੈਂ ਥੋੜਾ ਜਿਹਾ ਡਰ ਵੀ ਗਿਆ, ਮੈਂ ਕਿਹਾ ਲੱਗਦਾ ਦੇਣਾ ਨਹੀਂ ਇਹਨਾਂ ਨੇ ਵੀਜ਼ਾ, ਤੇ ਫੇਰ ਮੈਂ ਵਿੱਚ ਵਿੱਚ ਕਹੀ ਵੀ ਜਾਂਦਾ ਸੀਗਾ ਕਿ ਮੈਂ ਕਿਹਾ ਜਿੱਦਾਂ ਹੁਣ ਆ ਇੰਟਰਵਿਊ ਵਿੱਚ ਜਿਹੜੇ ਉਹ ਆਪਣਾ ਉਹਨਾਂ ਨੇ ਭੇਜਿਆ ਸੀਗਾ ਨਾ, ਕਿ ਆਪਣੇ ਉਹ ਮੈਰਿਜ ਦੇ ਉਹ ਫੋਟੋਜ਼ ਲੈ ਕੇ ਆਓ ਆਊਟਿੰਗ ਦੀਆਂ, ਕਿ ਮੈਂ ਕਿਹਾ ਉਹਨਾਂ ਨੇ ਤਾਂ ਮੈਂਸ਼ਨ ਤਾਂ ਇਹ ਕੀਤਾ ਹੋਇਆ ਆ, ਜਿਹੜੇ ਜਿੱਦਾਂ ਕਿ ਸਵਾਲ ਪੁੱਛਦੇ ਕਿ ਇਹ ਇਹਦੇ ਰਿਲੇਟਡ ਇੱਦਾਂ ਹੈ ਨਹੀਂ ਉਹ, ਇੱਦਾਂ ਆਹ ਆਪਣਾ ਕੀ ਪਰਮਿਟ ਹੈ ਨਹੀਂ, ਮੈਂ ਕਿਹਾ ਤੁਸੀਂ ਰਿਲੇਸ਼ਨ ਬਾਰੇ ਪੁੱਛ ਲਓ ਕੁਛ ਵੀ, ਫੇਰ ਕਹਿੰਦਾ ਰਿਲੇਸ਼ਨ ਦੀ ਤਾਂ ਗੱਲ ਹੀ ਨਹੀਂ, ਮੈਂ ਕੋਈ ਕਹਿੰਦਾ ਸਵਾਲ ਉਠਾਉਂਦਾ ਪਿਆ ਤੁਹਾਡੇ ਰਿਲੇਸ਼ਨ ਤੇ, ਮੈਂ ਤਾਂ ਆਹ ਗੱਲ ਕਰਦਾ ਪਿਆ, ਤੇ ਬਾਅਦ ਵਿੱਚ ਕਹਿੰਦੇ ਚੱਲ ਦਿਖਾ ਮੈਨੂੰ ਐਲਬਮ ਦਿਖਾ ਆਪਣੀ, ਤੇ ਮੈਂ ਦਿਖਾਈ ਫੇਰ ਉਹਨਾਂ ਨੂੰ, ਤੇ ਉਹ ਇੱਦਾਂ ਹੀ ਜਿੱਦਾਂ ਹੁਣ ਮੈਂ ਚਿੱਟੀ ਪੱਗ ਬੰਨੀ ਹੋਈ ਆ, ਤੇ ਦਹੀਂ ਜਿਹੜੇ ਮੇਰੇ ਵਾਈਫ ਦੇ ਫਾਦਰ ਆ ਉਹਨਾਂ ਨੇ ਵੀ ਦਹੀਂ ਬੰਨੀ ਸੀਗੀ, ਤੇ ਫਿਰ ਥੋੜਾ ਜਿਹਾ ਕਨਵਿੰਸ ਹੋ ਗਏ ਉਹ, ਤੇ ਕਹਿੰਦੇ ਹਾਂ ਕਿ ਤੁਸੀਂ ਸੇਮ ਕਹਿੰਦੇ ਕਮਿਊਨਿਟੀ ਤੋਂ ਆ, ਮੈਂ ਕਿਹਾ ਹਾਂਜੀ, ਤੇ ਫਿਰ ਉਹ ਥੋੜੇ ਜਿਹੇ ਹੋਏ ਕਿ ਹਾਂ ਕਿ ਬੰਦਾ ਸੱਚਾ ਆ, ਤੇ ਬਾਅਦ ਵਿੱਚ ਫਿਰ ਕਹਿੰਦੇ ਚੱਲ ਆਊਟਿੰਗ ਦੀਆਂ ਦਿਖਾ ਮੈਨੂੰ ਫੋਟੋਆਂ, ਮੈਂ ਆਊਟਿੰਗ ਦੀਆਂ ਦਿੱਤੀਆਂ, ਤੇ ਉੱਤੇ ਹਰਿਮੰਦਰ ਸਾਹਿਬ ਗਏ ਸੀ ਉਹ, ਨਾਲੇ ਸਰਦਾਰ ਸੀਗੇ ਉਹ ਦੇਖ ਕੇ ਹੋਰ ਹੋ ਗਏ ਉਹ, ਤੇ ਫਿਰ ਠੀਕ ਹੈ। ਕਹਿੰਦੇ ਵੇ ਹਾਂ, ਫਿਰ ਉਹਨਾਂ ਨੇ ਵੇ ਮੈਨੂੰ ਦਿੱਤਾ ਕਿ ਕਹਿੰਦੇ ਹੁਣ ਤੇਰੀ ਕਿਸਮਤ ਆ, ਜੇ ਤਾਂ ਤੇਰੀ ਵਾਈਫ ਦਾ 2 ਹਫ਼ਤਿਆਂ ਦੇ ਵਿੱਚ ਵਿੱਚ ਆ ਗਿਆ ਪਰਮਿਟ, ਤੇ ਫਿਰ ਤੂੰ ਅਪਲਾਈ ਕਰ ਦੇ ਆਪਣਾ ਮੈਡੀਕਲ ਕਰਾ ਕੇ, ਤੇ ਆਪਣਾ
ਕਰ ਲਈ ਸਾਰਾ, ਕਹਿੰਦੇ ਪਹਿਲਾਂ ਹੀ ਜਾ ਕੇ ਨਾ ਹੁਣ ਕੱਲ ਹੀ ਏਦਾਂ ਤੇਰੀ ਉਹ ਘੱਟ, ਜਿੱਦਾਂ ਕਿ ਵੀ ਆਪਣਾ ਵਰਕ ਪਰਮਿਟ ਜਿਹੜਾ ਆ ਉਹ 2 ਮਹੀਨਿਆਂ ਦਾ ਲੱਗਣਾ, ਕਿਉਂਕਿ ਵਾਈਫ ਦਾ ਇੰਨਾ ਲੱਗਾ ਹੋਇਆ, ਉਹੀ ਜੇ ਕਹਿੰਦੇ ਆ ਜਾਊਗੇ ਤਾਂ ਫਿਰ ਤੈਨੂੰ ਸਾਲ ਦਾ ਮਿਲ ਜਾਊਗਾ, ਤੇ ਫਿਰ ਉਹ ਮੈਂ ਏਦਾਂ ਹੀ ਕੀਤਾ, ਫਿਰ ਹੋਇਆ ਕੰਮ। ਇੱਕ ਗੱਲ ਇੱਥੇ ਗੌਰ ਕਰਨ ਵਾਲੀ ਚੀਜ਼ ਹੈ ਕਿ ਅਗਰ ਜੇ ਵਾਈਫ ਦਾ ਅਗਰ ਜੇ ਸਟੱਡੀ ਪਰਮਿਟ ਅਗਰ ਖਤਮ ਹੋ ਰਿਹਾ, ਲੈਟਸ ਸੇ ਜਿਸ ਜਿਸ ਤਰ੍ਹਾਂ ਕਿ ਤੁਹਾਡੀ ਸਿਚੁਏਸ਼ਨ ਵਿੱਚ 2 ਮਹੀਨੇ ਰਹਿ ਗਏ ਮੇਰੇ ਖਿਆਲ ਸ਼ਾਇਦ, ਸੋ ਉਸ ਸੂਰਤ ਹਾਲ ਵਿੱਚ ਹਸਬੈਂਡ ਨੂੰ ਵੀਜ਼ਾ ਨਹੀਂ ਮਿਲ ਸਕਦਾ। ਹਾਂਜੀ ਹਾਂਜੀ, ਤੇ ਫਿਰ ਨਾ ਉਹ ਉੱਥੇ ਜਾ ਕੇ ਵੀ ਜਦੋਂ ਪਤਾ ਲੱਗਾ, ਹੁਣ ਮੇਰੀ ਵਾਈਫ ਵੀ ਦਾਦੀ ਸੀਗੀ, ਜਿੱਦਾਂ ਹੁਣ ਉਹ ਕਾਲਜ ਜਾਂਦੀ ਹੈ ਨਾ, ਉਹ ਉੱਥੇ ਉਹ ਏਦਾਂ ਹੀ ਆਪਸ ਵਿੱਚ ਉਹਦੀ ਜਿਹੜੇ ਫਰੈਂਡ ਹੋਊਗੇ ਉਹ ਗੱਲ ਕਰਦੇ ਸੀਗੇ ਕਿ ਉਹਨਾਂ ਦਾ ਮਹੀਨੇ ਦਾ ਪਤਾ ਨੀ ਰਹਿ ਗਿਆ ਸੀਗਾ, ਉਹਨਾਂ ਦਾ ਲੱਗ ਗਿਆ ਸੀਗਾ ਉਹਦੇ ਹਸਬੈਂਡ ਦਾ ਕੁੜੀ ਦੇ, ਉਹ ਆਏ ਤੇ ਉਹਨਾਂ ਨੇ ਏਦਾਂ ਡਾਕੂਮੈਂਟ ਜੋ ਵੀ ਮੰਗ ਲਿਆ ਕਿ ਤੇਰੀ ਵਾਈਫ ਕੀ ਰਿਲੇਸ਼ਨ ਫੇਕ ਤਾਂ ਨੀ ਹੈਗਾ ਕਿ ਅਪਲਾਈ ਇੰਨੀ ਲੇਟ ਕੀਤਾ ਹੋਇਆ, ਤੇ ਉਹਨਾਂ ਨੇ ਫਿਰ ਡਾਕੂਮੈਂਟ ਉੱਥੇ ਮੰਗੇ ਕਿ ਆ ਦਿਖਾਓ ਸਾਨੂੰ ਮੈਰਿਜ ਸਰਟੀਫਿਕੇਟ ਦਿਖਾਓ, ਇਨਰੋਲਮੈਂਟ ਲੈਟਰ ਉੱਥੇ ਜਿੱਥੇ ਵਰਕ ਪਰਮਿਟ ਦਿੰਦੇ ਆ, ਇੱਥੇ ਕੈਨੇਡਾ ਵਿੱਚ ਆ ਗਏ ਉਹਨਾਂ ਨੇ ਇਹ ਮੰਗੇ ਉੱਥੇ ਮੈਨੂੰ ਦੱਸ। ਮੋਟਾ ਮੋਟਾ ਜਿਹੜਾ ਰੂਲ ਆਪਾਂ ਫੋਲੋ ਕਰਦੇ ਹਾਂ ਕਿ ਜੇ ਅਗਰ ਵਾਈਫ ਦੀ ਪੜ੍ਹਾਈ ਖਤਮ ਹੋ ਰਹੀ ਹੈ, ਅਗਰ ਜੇ 6 ਮਹੀਨੇ ਤੋਂ ਘੱਟ ਰਹਿ ਗਏ ਤੇ ਆਪਾਂ ਅਪਲਾਈ ਕਰਦੇ ਹੀ ਨਹੀਂ ਹੈ ਪਹਿਲੀ ਗੱਲ। ਹਾਂ ਜਿਹੜਾ ਇੱਕ ਜਿਹੜਾ ਐਕਸਟੈਂਡਡ ਰੂਲ ਹੈ ਕਿ ਬਈ ਮਿਨੀਮਮ, ਕਿਉਂਕਿ ਐਪਲੀਕੇਸ਼ਨ ਤੁਸੀਂ ਅਪਲਾਈ ਕਰੋਗੇ 1-1.5 ਮਹੀਨਾ ਪ੍ਰੋਸੈਸਿੰਗ ਵਿੱਚ ਲੱਗ ਸਕਦਾ ਹੈ, ਜੇ ਅਗਰ 4-5 ਮਹੀਨੇ ਵੀ ਰਹਿ ਗਏ ਫਿਰ ਉਹਨਾਂ ਦਾ ਇੱਕ ਬਹਾਨਾ ਮਿਲ ਜਾਂਦਾ ਕਿ ਬਈ ਇਹ ਤੇ ਸਟੱਡੀ ਖਤਮ ਹੋ ਹੀ ਰਹੀ ਹੈ, ਤੁਸੀਂ ਜਾ ਕੇ ਕਰੋ ਵੀ ਅਨਲੈਸ ਐਂਡ ਅੰਟਿਲ ਇਨ ਫਿਊਚਰ ਉਹਨੇ ਜੋਬ ਕਰਨਾ, ਜੋਬ ਕਰਦੇ ਹੀ ਸਾਰੇ। ਸੋ ਜਦ ਤੱਕ ਹੋਰ ਕੋਈ ਟਾਈਮ ਨਹੀਂ ਸ਼ੋ ਕਰ ਰਿਹਾ ਜਿਸ ਤਰ੍ਹਾਂ ਐਡੀਸ਼ਨਲ ਸਟੱਡੀ ਪਰਮਿਟ ਜਾਂ ਐਡੀਸ਼ਨਲ ਪੋਸਟ ਗ੍ਰੈਜੂਏਟ ਵਰਕ ਪਰਮਿਟ, ਤੇ ਫਿਰ ਉਹ ਇਸ ਚੀਜ਼ ਨੂੰ ਡਿਸਕਰੇਜ ਕਰਦੇ ਕਿ ਵੀਜ਼ਾ ਨਹੀਂ ਦਿੱਤਾ ਜਾਏ। ਚਲੋ ਐਨੀਵੇ, ਤੇ ਉਹਦੇ ਬਾਅਦ ਉਹਨਾਂ ਨੇ ਤੁਹਾਨੂੰ ਸਟੱਡੀ ਪਰਮਿਟ ਲਈ ਕਿਹਾ, ਉਹਨਾਂ ਤੇ ਇੱਕ ਮੈਡੀਕਲ ਦਾ ਵੀ ਕੁਛ ਹੀ ਹੋਇਆ। ਹਾਂਜੀ ਹਾਂਜੀ, ਮੈਡੀਕਲ ਦਾ ਉਹਨਾਂ ਨੇ ਕਿਹਾ ਸੀਗਾ ਕਿ ਤੂੰ ਮੈਡੀਕਲ ਕਿਉਂ ਨਹੀਂ ਕਰਾਇਆ, ਮੈਂ ਕਿਹਾ ਜਿੱਦਾਂ ਮੈਨੂੰ ਜਿੱਦਾਂ ਮੇਲ ਆਉਂਦੀ ਮੈਨੂੰ ਕੋਈ ਮੇਲ ਨਹੀਂ ਆਈ ਸੀਗੀ, ਤੇ ਮੈਂ ਕਿਹਾ ਜਿਹੜਾ ਮੈਡੀਕਲ ਕਰਾਵਾਂ, ਕਹਿੰਦੇ ਤੂੰ ਤਾਂ ਕਮਾਲ ਆ, ਕਹਿੰਦੇ ਤੂੰ ਤਾਂ ਹੁਣ ਆਪਣੇ ਇਮੀਗ੍ਰੇਸ਼ਨ ਦੇ ਸਾਰੇ ਰੂਲ ਵੀ ਸਿੱਖ ਲਏ ਆ ਕਿ ਹੁਣ ਤੇਰੇ ਹਿਸਾਬ ਨਾਲ ਅਸੀਂ ਚੱਲੀਏ, ਕਹਿੰਦੇ ਠੀਕ ਆ। ਹਾਂਜੀ ਕਹਿੰਦੇ ਹੁਣ ਤੇਰੇ ਹਿਸਾਬ ਨਾਲ ਮੈਂ ਚੱਲਾਂ, ਜਿੱਦਾਂ ਤੂੰ ਸੋਚਦਾ ਉਸ ਹਿਸਾਬ ਨਾਲ ਅਸੀਂ ਸੋਚੀਏ, ਮੈਂ ਕਿਹਾ ਨਹੀਂ ਸਰ ਏਦਾਂ ਦੀ ਨੀ ਕੋਈ ਗੱਲ ਹੈਗੀ, ਤੇ ਮੇਰੇ ਇਹ ਨੀ ਸੀ, ਮੈਂ ਕਿਹਾ ਗੱਲ ਕਹਿੰਦਾ ਮਤਲਬ, ਚਲੋ ਮੈਂ ਕਿਹਾ ਤੁਹਾਡੀ ਵੀ ਗੱਲ ਸਹੀ ਆ, ਤੇ ਫਿਰ ਉਹਨਾਂ ਨੇ ਫਿਰ ਏਦਾਂ ਹੀ ਤੂੰ ਬਹੁਤ ਚੱਕਰ ਪਿਆ ਸੀਗਾ, ਉਹ ਤਾਂ ਬਹੁਤ ਹੈਡਿਕ ਸੀਗਾ। ਕੀ ਉਹ ਮਤਲਬ ਭੇਜਣਾ ਕਿੱਦਾਂ ਆ, ਕਿ ਉੱਥੇ ਜਿੱਤੇ ਇਹਨਾਂ ਨੇ ਦਿੱਤਾ ਸੀਗਾ ਮੈਨੂੰ ਉਹ ਮੈਡੀਕਲ ਭੇਜਿਆ ਸੀਗਾ, ਤੇ ਮੈਂ ਤਾਂ ਸੋਚਦਾ ਚਲੋ ਇਹੀ ਉਹਨਾਂ ਨੂੰ ਉੱਥੇ ਫੋਰਵਰਡ ਕਰਨੀ, ਮਗਰ ਉਹਦੇ ਤੇ ਲਿਖਿਆ ਹੋਇਆ ਸੀਗਾ ਕਿ ਇੱਥੇ ਬਸ ਮੇਲ ਆ ਸਕਦੀ ਹੈ, ਇੱਥੋਂ ਭੇਜ ਨਹੀਂ ਸਕਦੇ। ਤੁਹਾਨੂੰ ਮੈਂ ਇੱਕ ਸੈਕਿੰਡ ਇੱਥੇ ਵੀ ਰੋਕਦੇ ਹਾਂ, ਮਤਲਬ ਕਿ ਬੜਾ ਮੈਨੂੰ ਦਰਾ ਸ਼ੌਕ ਲੱਗਦਾ ਐਕਚੁਅਲੀ ਕਿ ਬਈ ਜਿਹੜੇ ਲੋਕ ਕੰਮ ਕਰ ਰਹੇ ਹੈ, ਜਿਹੜੇ ਲੋਕ ਵੀਜ਼ਾ ਤੁਹਾਡੀ ਫਾਈਲ ਲਾਈ ਹੋਈ ਹੈ, ਜਿਨ੍ਹਾਂ ਨੇ ਵੀਜ਼ਾ ਤੁਹਾਡੀ ਫਾਈਲ ਲਾਈ ਹੋਈ ਹੈ, ਉਹਨਾਂ ਨੂੰ ਆਪ ਨੀ ਪਤਾ ਕਿ ਮੈਡੀਕਲ ਅਗਰ ਜੇ ਹੋ ਗਿਆ ਤੇ ਮੈਡੀਕਲ ਦਾ ਰਿਜ਼ਲਟ ਕਿਸ ਤਰ੍ਹਾਂ ਆਪਾਂ ਕਮਿਊਨੀਕੇਟ ਕਰਨਾ ਹੈ ਨਿਊ ਦਿੱਲੀ ਹਾਈ ਕਮਿਸ਼ਨ ਨੂੰ। ਹਾਂਜੀ ਹਾਂਜੀ, ਉਹ ਫੇਰ ਉੱਤੇ ਮੈਂ ਡਬਲ ਮਾਈਂਡਡ ਜਿਹਾ ਹੋ ਗਿਆ ਸੀਗਾ ਕਿ ਮਤਲਬ ਕਿੱਦਾਂ ਹੋਊਗਾ ਕੰਮ, ਖਰਾਬ ਨਾ ਹੋ ਜਾਵੇ, ਹੁਣ ਇੰਨੀ ਨੇੜੇ ਆ ਗਏ ਆ ਕਿ ਨੇੜੇ ਆ ਕੇ ਵੀ ਕੰਮ ਖਰਾਬ ਨਾ ਹੋ ਜਾਵੇ, ਉਸ ਚੀਜ਼ ਤੋਂ ਮੈਂ ਬਹੁਤ ਡਰਦਾ ਸੀਗਾ। ਫਿਰ ਮੈਡੀਕਲ ਮੈਡੀਕਲ ਦੇ ਬਾਰੇ ਫਿਰ ਕਿਸ ਤਰ੍ਹਾਂ ਸੋਲੂਸ਼ਨ ਤੁਹਾਨੂੰ ਮਿਲਿਆ, ਕੀ ਕੀਤਾ ਮੈਡੀਕਲ ਦੇ ਬਾਰੇ? ਮੈਡੀਕਲ ਫੇਰ ਇੱਦਾਂ ਹੋਇਆ ਜੀ, ਪਹਿਲਾਂ ਤਾਂ ਉੱਥੇ ਜਿਹੜੇ ਮੇਰੇ ਹੈਗੇ ਨਾ ਫੁੱਫੜ ਜੀ, ਉਹ ਮੇਨ ਉੱਥੇ ਹੈਗੇ ਆ, ਮੇਰੇ ਸੱਚ ਮਾਸੜ ਜੀ ਮੇਨ ਆ ਉੱਥੇ, ਉਹ SPS ਦੇ ਅਪੋਲੋ ਹੋਸਪਿਟਲ ਦੇ ਚੀਫ ਆ ਮੇਨ ਉਹ, ਤੇ ਉਹਨਾਂ ਨੂੰ ਫੇਰ ਫੋਨ ਕੀਤਾ ਕਿ ਇਹਨਾਂ ਨੇ ਸੈਂਡ ਕਰ ਦਿੱਤਾ ਆ ਕਿ ਉੱਥੇ ਹਾਈ ਕਮਿਸ਼ਨ ਨੂੰ, ਤੇ ਉਹਨਾਂ ਨੇ ਫੇਰ ਪਤਾ ਕੀਤਾ ਤੇ ਕਹਿੰਦੇ ਉਹ ਸ਼ਨੀਵਾਰ ਨੂੰ ਉਹਨਾਂ ਨੇ ਭੇਜ ਦਿੱਤਾ ਸਾਰੇ ਡਾਕੂਮੈਂਟ ਵਗੈਰਾ। ਤੇ ਹਾਂਜੀ, ਤੇ ਉਹ ਤੋਂ ਬਾਅਦ ਵਿੱਚ ਫਿਰ ਇੱਦਾਂ ਸੁਖਮਨ ਭਾਈ ਨੂੰ ਪੁੱਛਿਆ ਤੇ ਉਹਨਾਂ ਨੇ ਫਿਰ ਭੇਜੀ ਸਾਨੂੰ ਮੇਲ, ਤੇ ਫਿਰ ਉਹ ਜਿਹੜਾ ਏਜੰਟ ਸੀਗਾ ਉਹਨਾਂ ਨੇ ਫਿਰ ਨਵੀਂ ਬਣਾਈ ਈਮੇਲ, ਤੇ ਉਹਦੇ ਨਾਲ ਅਟੈਚ ਕੀਤੀ ਪੁਰਾਣੀ ਦੇ ਨਾਲ, ਤੇ ਉੱਤੋਂ ਫਿਰ ਗਾਂਹ ਭੇਜੀ, ਬਸ ਇਹ ਨੀ ਪਤਾ ਲੱਗਾ ਕਿ ਪਹੁੰਚੀ ਕਿਹੜੀ ਆ ਜਿਹੜੀ ਸੁਖਮਨ ਭਾਈ ਨੇ ਦਿੱਤੀ ਆ। ਹਾਂਜੀ ਹਾਂਜੀ,
ਤੁਸੀਂ ਤੁਹਾਨੂੰ ਮੈਂ ਇੱਕ ਵਾਰ ਸ਼ਾਇਦ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਵੀ ਤੁਸੀਂ ਦੋ ਤਰੀਕੇ ਹੈ ਮੈਡੀਕਲ ਭੇਜਣ ਦੇ, ਇੱਕ ਤੇ ਹੈ ਜਿਹੜੀ ਦਿੱਲੀ ਇਮੀਗ੍ਰੇਸ਼ਨ ਐਟ gc.ca.international.gc.ca ਜਿਹੜੀ ਈਮੇਲ ਲਿਖੀ ਹੋਈ ਹੈ ਵੈਬਸਾਈਟ ਤੇ, ਇਹਦੇ ਉਹਦੇ ਥਰੂ ਹੀ ਡਾਇਰੈਕਟਲੀ ਆਪਾਂ ਇੱਕ ਫਾਈਲ ਨੰਬਰ ਦੇ ਕੇ ਅਟੈਚ ਕਰਕੇ ਭੇਜ ਸਕਦੇ ਹਾਂ, ਉਹ ਇੱਕ ਤਰੀਕਾ ਹੈ। ਦੂਸਰਾ ਤਰੀਕਾ ਹੈ ਜਿਹੜਾ IRCC ਵੈਬ ਫਾਰਮ ਕਹਿੰਦੇ ਹਾਂ ਅਸੀਂ, ਵੈਬ ਫਾਰਮ ਤੇ ਜਾ ਕੇ ਆਪਣੀ ਇਨਫੋਰਮੇਸ਼ਨ ਲਿਖ ਕੇ ਤੁਸੀਂ ਉਸ ਡਾਕੂਮੈਂਟ ਨੂੰ ਅਪਲੋਡ ਕਰਕੇ ਸੈਂਡ ਕਰ ਸਕਦੇ ਹੋ। ਦੋਨੋਂ ਤਰੀਕੇ ਨਾਲ ਉਹ ਦਿੱਲੀ ਹਾਈ ਕਮਿਸ਼ਨ ਦੇ ਅੰਦਰ ਆਫਿਸ ਤੁਹਾਡੀ ਫਾਈਲ ਵਿੱਚ ਅਟੈਚ ਹੋ ਜਾਏਗੀ। ਸੋ ਇਟ ਟੇਕਸ ਹਾਰਡਲੀ ਵਿਦਿਨ ਅਬਾਊਟ ਲੈਸ ਦੈਨ 1 ਵੀਕ ਦੇ ਵਿੱਚ ਉਹ ਅਪਡੇਟ ਕਰ ਲੈਂਦੇ ਆ, ਤੇ ਬਾਕੀ ਤਰੀਕਾ ਉਹੀ ਹੈ। ਪਰ ਜਿਹੜੀ ਹੈਰਾਨੀ ਵਾਲੀ ਗੱਲ ਹੈ, ਜਿਹੜੇ ਵੱਡੇ ਵੱਡੇ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਮਤਲਬ ਕਿ ਐਪਲੀਕੇਸ਼ਨ ਲਾ ਰਹੇ ਹੈ ਕੈਨੇਡਾ ਤੋਂ, ਉਹਨਾਂ ਨੂੰ ਵੀ ਇਸ ਚੀਜ਼ ਦਾ ਇਲਮ ਨਹੀਂ ਹੈ ਕਿ ਵੀ ਇਹ ਕਿਸ ਚੀਜ਼ ਨੂੰ ਕਿਸ ਤਰ੍ਹਾਂ ਤੋੜਨਾ ਹੈ। ਹਾਂਜੀ, ਤੇ ਫਿਰ ਥੋੜਾ ਡਰ ਇਹ ਵੀ ਸੀਗਾ, ਤੇ ਉਹ ਮਹੀਨਾ ਪੂਰਾ ਹੋ ਚੁੱਕਾ ਸੀਗਾ। ਜਦੋਂ ਮਹੀਨਾ ਪੂਰਾ ਹੋਇਆ ਤੇ ਉਹਨਾਂ ਨੇ ਜਿੱਦਣ ਹੀ ਮੇਰੀ ਜਿੱਦਾਂ ਇੰਟਰਵਿਊ 6 ਤਰੀਕ ਨੂੰ ਸੀਗੀ, ਤੇ ਉਹਨਾਂ ਨੇ ਉਦਣ ਹੀ ਮੈਨੂੰ ਮੇਲ ਆਈ ਫਿਰ ਕਿ ਤੁਸੀਂ ਆਪਣਾ ਪਾਸਪੋਰਟ ਜਮਾ ਕਰਾਓ। ਫਿਰ ਥੋੜਾ ਜਿਹਾ ਹੌਸਲਾ ਹੋਇਆ ਕਿ ਸਾਰਾ ਕੁਝ ਸੈੱਟ ਹੋ ਗਿਆ। ਫਿਰ 9 ਤਰੀਕ ਨੂੰ ਇਹਨਾਂ ਨੇ ਫਿਰ ਵੀਜ਼ਾ ਦੇ ਦਿੱਤਾ ਮੈਨੂੰ ਪਾਸਪੋਰਟ। ਮੈਂ ਜਿੱਦਣ ਹੀ ਮੇਲ ਆਈ, 2 ਵਜੇ ਆਈ ਆ, ਤਾਂ ਫਿਰ ਮੈਂ 3 ਵਜੇ ਜਾ ਕੇ ਜਮਾ ਕਰਾਇਆ ਸੀਗਾ ਪਾਸਪੋਰਟ। ਸਾਡੇ ਘਰ ਦੇ ਨਾਲ ਹੀ ਆ, ਪੀਐਫ ਵਾਲਿਆਂ ਦਾ ਉਹ ਆਫਿਸ ਆ, ਉੱਥੇ ਵੀ ਜਮਾ ਕਰਾਤਾ ਸੀ। ਤੇ ਫਿਰ 9 ਤਰੀਕ ਨੂੰ ਵੀਜ਼ਾ ਲੱਗ ਗਿਆ ਸੀਗਾ। ਚਲੋ ਬਹੁਤ ਵਧੀਆ ਲੱਗਿਆ ਤੁਸੀਂ ਆ ਕੇ ਕੈਨੇਡਾ ਤੋਂ ਕਾਲ। ਫਿਰ ਹੁੰਦਾ ਕਿ ਤੁਸੀਂ ਕੈਨੇਡਾ ਗੱਲਬਾਤ ਚੱਲ ਰਹੀ ਹੈ। ਸੋ ਵਧੀਆ ਲੱਗ ਰਿਹਾ ਇੱਥੇ ਕੈਨੇਡਾ ਆ ਕੇ, ਕਿੱਦਾਂ ਲੱਗ ਰਿਹਾ ਆਬੋ ਹਵਾ, ਮੌਸਮ, ਹਵਾ ਪਾਣੀ ਕਿਸ ਤਰ੍ਹਾਂ ਫੀਲ ਹੋਇਆ ਤੇਰਾ? ਹਾਂਜੀ ਹਾਂਜੀ, ਵਧੀਆ ਲੱਗ ਰਿਹਾ ਜੀ, ਬਹੁਤ ਸਾਫ਼ ਸਾਫ਼ ਸਫ਼ਾਈ ਬਹੁਤ ਆ ਇੱਥੇ। ਤੇ ਹੁਣੇ ਮੇਰਾ ਫਰੈਂਡ ਆਇਆ ਸੀਗਾ, ਉਹਦੇ ਨਾਲ ਘੁੰਮ ਕੇ ਆਏ ਅਸੀਂ ਇੱਥੇ। ਮਾਰਟਿਨ ਗਰੂਵ ਆ ਇੱਥੇ, ਹੋਰ ਸਨੀ ਫੂਡ ਸੈਂਟਰ ਹੋਣੀ, ਉਹ ਸਾਰੇ ਘੁੰਮ ਕੇ ਆਏ ਆ ਜੀ। ਠੀਕ ਹੈ ਫਲ ਹਾਂਜੀ ਹਾਂਜੀ, ਮਨ ਲੱਗ ਰਿਹਾ ਇੱਥੇ ਕੈਨੇਡਾ ਹੁਣ ਵਾਸਾ ਹੋ ਜਾਣਾ ਇੱਥੇ ਕੈਨੇਡਾ, ਮਤਲਬ ਹੁਣ ਟਿਕ ਜਾਣਾ ਕੰਮ। ਹਾਂਜੀ ਹਾਂਜੀ, ਮਨ ਹੌਲੀ ਹੌਲੀ ਥੋੜਾ ਥੋੜਾ ਯਾਦ ਵੀ ਆਉਂਦੀ ਘਰਦਿਆਂ ਦੀ, ਉਦਾਂ ਸਹੀ ਆ ਵਧੀਆ। ਹੁਣ ਵਾਪਿਸ ਜਲੰਧਰ ਜਾਣ ਦਾ ਇਰਾਦਾ ਤੇ ਨਹੀਂ? ਹੁਣ ਬਸ ਮਿਲਣ ਜਾਵਾਂਗੇ ਹੁਣ ਤਾਂ। ਦੈਟਸ ਵੰਡਰਫੁਲ, ਠੀਕ ਹੈ। ਚਲੋ ਬਹੁਤ ਬਹੁਤ ਥੈਂਕ ਯੂ ਤੁਹਾਡਾ ਕਾਲ ਕਰਨ ਦਾ, ਯਾਦ ਕੀਤਾ ਤੁਸੀਂ। ਤੇ ਜਦੋਂ ਕਦੇ ਅਗਰ ਐਡਮਿੰਟਨ ਜਾਂ ਐਲਬਰਟਾ ਇੱਥੇ ਆਉਣ ਦਾ ਮੌਕਾ ਮਿਲੇ ਤਾਂ ਜ਼ਰੂਰ ਇੱਕ ਵਾਰ ਮਿਲ ਕੇ ਜਾਇਓ। ਠੀਕ ਹੈ ਜੀ, ਜ਼ਰੂਰ ਜੀ, ਜ਼ਰੂਰ। ਹਾਂ ਠੀਕ ਹੈ, ਥੈਂਕ ਯੂ ਵੈਰੀ ਮੱਚ ਫੋਰ ਕਾਲਿੰਗ, ਗੁੱਡ ਲੱਕ। ਥੈਂਕ ਯੂ ਸਰ, ਓਕੇ।